ਤਾਂ ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਰੈਕਟਰ ਮਾਰਕੀਟ ਦੇ ਵਿੱਚ। ਤਾਂ ਜੀ ਸਭ ਤੋਂ ਪਹਿਲਾਂ ਆਪਣਾ ਹੈਲਪਲਾਈਨ ਨੰਬਰ ਕਰੋ ਜੀ ਨੋਟ, ਨੀਚੇ ਸਕਰੀਨ 'ਤੇ ਸ਼ੋ ਹੋ ਰਿਹਾ। ਜੇ ਕਿਸੇ ਵੀਰ ਨੇ ਆਪਣੇ ਕੋਈ ਖੇਤੀਬਾੜੀ ਦਾ ਸੰਦ, ਟਰੈਕਟਰ, ਟਰੈਲੀ, ਤਵੀਆਂ ਜਾਂ ਹੋਰ ਕੋਈ ਸੰਦ ਵੇਚਣਾ ਹੋਵੇ, ਉਹ ਸਾਨੂੰ ਸੰਦੇ ਦੀ 5 ਤੋਂ 7 ਫੋਟੋਆਂ ਖਿੱਚ ਕੇ ਸਾਡੇ ਹੈਲਪਲਾਈਨ ਨੰਬਰ 'ਤੇ ਸਾਨੂੰ ਵਟਸਐਪ ਕਰ ਸਕਦਾ ਜੀ। ਅਸੀਂ ਤੁਹਾਡੀ ਐਡ ਫਰੀ 'ਤੇ ਆਪਣੇ ਚੈਨਲ 'ਤੇ ਕਰ ਦੇਵਾਂਗੇ। ਸਾਡੀ ਐਡ ਬਿਲਕੁਲ ਫਰੀ ਹੈ ਜੀ, ਸਾਡੀ ਕੋਈ ਕਮਿਸ਼ਨ ਨਹੀਂ ਇਹਦੇ ਵਿੱਚ। ਤੇ ਵੀਰੋ, ਜੇ ਹਾਲ ਤੱਕ ਤੁਸੀਂ ਆਪਣਾ ਟਰੈਕਟਰ ਮਾਰਕੀਟ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਨੀਚੇ ਦਿੱਤੇ ਗਏ ਲਾਲ ਰੰਗ ਦੇ ਸਬਸਕ੍ਰਾਈਬ ਬਟਨ 'ਤੇ ਕਲਿੱਕ ਕਰਕੇ ਤੁਸੀਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ। ਤੇ ਨਾਲ ਹੀ ਦਿੱਤੇ ਗਏ ਬੈਲ ਆਈਕਨ 'ਤੇ ਵੀ ਜ਼ਰੂਰ ਕਲਿੱਕ ਕਰੋ ਜੀ, ਜਿਸ ਨਾਲ ਕਿ ਸਾਨੂੰ ਸਾਡੇ ਦੁਆਰਾ ਅਪਲੋਡ ਕੀਤੀ ਗਈ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇਗੀ। ਤਦ ਤੱਕ ਜੁੜੇ ਰਹੋ ਜੀ ਟਰੈਕਟਰ ਮਾਰਕੀਟ ਦੇ ਨਾਲ।